لما صل على محمد في اوسط كلامنا لما صل على محمد في اخر كلامنا لما صل على محمد وآل محمد يا دائم بلا زوال يا قائم بلا فناء يا ميسر بلا وزير يا متكبر وانا عبدك الضعيف الذليل المسلم رحمان رحيم الله خارجي وقت شمار فرما بانیان دی پوری وقت شمار فرما سنن والیاں دا پڑھن والیاں دا سلا عطا فرما مرحومین دے رحمت نال فرما جتنے زندہ نا عروج نصیب فرما امام زمان دا نزول فرما گناہگار کی زیارت تو مشرف ہوں اسی کہ نو بھی کھا سکیے اللہ دے بنے ہوئے امام کیویں آندن اللہم صلی علی محمد و آل محمد کریم اللہ میرے علاقے دے مریض کینسر دن شفا کاملہ عطا فرمائے انہاں زخمیاں دا صدقہ جڑے اپنے زخم انہاں دس سکدے شفا کاملہ عطا فرمائے اللہم صلی علی محمد و آل محمد بلند صلوات چلو مڑ سلوات پڑھ لو میں کوئی کاوڑ نہیں لگتی میں بندے تھوڑے سلوات کیوں پڑھیے کیونکہ اللہ ہی سارے نو نہیں آکھی جن ونڈ سمجھ آوے وہ تو بولے اللہ کدوں آ گیا سارے پڑھے شرط ہی ہو جی رکھی سوج بے ایمان نو اج تائی پتہ نہیں لگا صلوات علی کون ہے اے فرانڈ سیٹ والے میں ہس جڑے نا میں تو سارے گان پہ پڑھنا ذکر واسطے سارے بولو صرف تے واجب نہیں سارے میں تو پچھلے ویک کے پڑھ سکوں مجھے پتہ تو لگتے جیندے مردے دا میں آخیا سارے سلوات نہیں پڑھی چنگے لگے ہو سارے انو نہیں آکھی شرط رکھ کے انہاں دے کان ڈورے کر دیتن عقل زائل کر دیتن دل چ خوف سمجھ ہی نہیں کہ پے کرنے ہاں ایمان رکھ کے دسیا سوں سلوات پڑھیں ایمان والا ہیں تاں وَيُسَلِّمُ تَسْلِيمًا یہ چھڑا پڑھنی نہیں تسلیم ہے تسلیم ایمان نالے بندے کلمہ پڑھن تے ایمان نال نہ پڑھن کیویں پتہ لگ سی اس ایمان نال پڑھیا ہے کیونکہ ایمان ہی شرط ہے بھیجن تو پہلو پتہ ہووے میں کئی در سلو بھیج رہے ہیں اچھا تے بات اے ہی کہی تاں جام انن قرآن اندر سارا رکھی ودن تے موڑی انن وہ چلو کوئی نور ہوئے نہ ہوئے مصطفیٰ نہ تو کئی منین دن تو موڑی انین حفظ کر کے انین مجبوری کدی نے سنی وہ نہیں سے وجہ تمہیں قرآن علی تو بغیر نہیں راندا جو
بغیر نہیں رہندے قرآن لیودا ہے علی نہیں رکھدا نور کی دعا وے جے کوئی ذری اگے لئی ودائی تے او ہی دیونا پیا مولا امام سمجھنا بابا دے پانچ سو اللہ میں تاں کہ میں پڑھن والے دا سر خراب ہے کہ تے بڑے بڑے سنن والے دے سر خراب ہے درود پڑھن تو پہلو سوچ لے تو نہ شیعہ بن نہ سنی نہ بریلوی نہ دیوبندی نہ اہل حدیث بڑی گل ہے جے تو کدی بندہ ہی بن وے سنی بن دن شیے بن دن بریلوی اہل حدیث بننا ہے تو کاشی نہ بن بندہ بن بندے اگے یا علی میں رب بن سکنا فرمایا بڑی گل ہے جی کدی بندہ ہی بن منجے سن قدرت صحیح تھے گن میں نو یہ نہیں تھانوں کوئی نہیں ویتا یس سارے ریت سونے ہو سلوات بلند بچ بندے میتھے ہستے بیٹھے میں کہ یا تو سونے ہو وہ کام ہو کرو میرے ریت تو ہو یہ بچ ہسن لگ گئے جڑے ڈھیر سونے ہیں انہوں نے آ کے ہیٹھا ویک بھی کھان جتنے تک میں کھلا ہی ہے مینو ویک سے دیکھو میرے معصوم تو پوچھ گیا لوگ بخل کیوں کریں دن معصوم فرمایا انہاں نو موت دا یقین نہیں ہوندا یقین ہو جائے تو کوئی بخل نہ کرے پابندی دے ٹائم جی کوئی نہیں کہیں کوئی جلدی شلدی دس لو میں ہوں باہر آنا وہ بندہ پڑھ لے تو میں مڑ تو پڑھ لے سا کیڑا پرابلم نہیں تو مینوں آخے کوئی نہیں کیونکہ میں پچھلے سال والے ہی پڑھنا اجازت پڑھو مڑ ساڈے پیا دن چھڑا 40 منٹ وہ بھائی 40 منٹ فضائل پڑھا گے پھر مسائل شروع کوشش کرن دا مقصد دنیا دے بڑے بڑے ٹولے ودن کئی اپنے انو مار کے منوائیں دین بندے منوامن دا کیا طریقہ ہے مار کے منوائیں دین او بھی دنیا دے ٹولا ودا ہے جیڑا مری کے منوائیں دا ہے اچھا بس اگلا سوال دے جیڑے مرین دے نو مار کے مطمئن نہیں جیڑے مرین دے نو مری کے مطمئن سارے بندے حاصل کے چاہنے ہیں جیڑا بہو چلاک تے سیاں ہوندا ہے نا چکری اے نہیں بھائی اینک لگی ہوئی ہوئے تے چکری ہوندا ہے نہ ہوئے تے چکری نہیں ہوندا نہ گل چکری دی سیاں بھی ہوئے قابل ہی ہوئے تے پورا سیاں چکری ہوئے
ਉਸ ਤੇ ਉਸ ਦੂਏ ਚ ਕੋਈ ਫਰਕ ਨਹੀਂ ਜਿਹੜਾ ਜੈਨੂਅਨ ਪਾਗਲ ਹੈ। ਕਮਾਲ ਵਾਲੀ ਗੱਲ ਹੈ, ਆਪਣੇ ਕਿਵੇਂ ਹੋ ਸਕਦਾ ਹੈ ਵੀ ਇਹਦਾ ਸਿਆਣਾ ਚੱਕਰੀ ਤੇ ਦੀਵਾਨਾ ਪਾਗਲ ਹੀ ਕੋ ਜੇ ਕਿਉਂ ਹੈ? ਕਿਉਂਕਿ ਉਹ ਸੁਣਦਾ ਨਹੀਂ ਜਿਹੜਾ ਬਹੁ ਚੱਕਰੀ ਹੈ, ਜਿਹੜਾ ਸੁਣ ਲੈਂਦਾ ਉਹਨੂੰ ਪਤਾ ਹੀ ਨਹੀਂ ਇਸ ਕੇ ਆ ਕੇ ਹਰੇ ਨੂੰ ਤੂੰ ਕਿਹੜਾ ਸਿਆਣਾ ਹੈ, ਮਰਨ ਵਾਲਾ ਸਿਆਣਾ ਹੈ ਜਾਂ ਮਰੀਵਣ ਵਾਲਾ ਸਿਆਣਾ? ਅੱਛਾ ਇਹ ਗੱਲ ਹੀ ਨਹੀਂ, ਇੱਕ ਹੋਰ ਜਵਾਬ ਦੇਣਾ ਚਾਹੁੰਦਾ। ਪੂਰੀ ਦੁਨੀਆਂ 'ਚ ਬੰਦੇ ਆਪਣੇ ਆਪ ਨੂੰ ਬੜੇ ਦਲੇਰ ਮਰੇ ਦਿਨ, ਜਿਹੜਾ ਭੈਣ ਨੂੰ ਮਾਰ ਲਏ ਨਾ ਕਤਲ ਕਰ ਛੋੜੇ, ਬੜਾ ਦਲੇਰ। ਮੈਂ ਆਹ ਉਹ ਦਲੇਰ ਜਿਹਨੂੰ ਤਸੱਲੀ ਹੋਵੇ ਮੈਂ ਮਰੀਵਣਾ ਅਤੇ ਇਸ ਮਾਰਨਾ ਤੂੰ ਸਾਨੂੰ ਜਿਹੜਾ ਕੁਝ ਕਰ ਸਕਣਾ ਉਹਨਾਂ ਕੀਤਾ ਹੀ, ਤੇਰੇ ਕੋਲ ਹੁਣ ਤਰੀਕਾ ਹੀ ਕੋਈ ਨਹੀਂ। 1400 ਸਾਲ ਤੂੰ ਸਾਡੇ ਹਾਦੀਆਂ ਨਾਲ ਲੜਿਆ ਬੰਦਾ, ਜਿਹੜਾ ਮੁੜ ਉਹਦੇ ਮੰਨਣ ਵਾਲਿਆਂ ਨਾਲ ਲੜਿਆ, ਜਿਹੜਾ ਮੁੜ ਜ਼ਿਕਰ ਕਰਨ ਵਾਲਿਆਂ ਨਾਲ ਲੜਿਆ, ਜਿਹੜਾ ਜ਼ਿਕਰ ਚ ਆਵਣ ਵਾਲਿਆਂ ਨਾਲ ਲੜਿਆ, ਜਿਹੜਾ ਮੁੜ ਜਲੂਸ 'ਚ ਲੜਿਆ, ਮਾਤਮ 'ਚ ਲੜਿਆ, ਮਜਲਿਸ 'ਚ ਲੜਦਾ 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 ਜਦੋਂ ਕੁਝ ਨਹੀਂ ਬਣਾਇਆ, ਉਸ ਆਖਿਆ ਇਹ ਕਾਫਰ ਹਨ। ਅਸੀਂ ਇਤਨੇ ਮੁਤਮੈਨ ਹੋਇਆ ਇਹਨਾਂ ਜਿਵੇਂ ਹੁਣ ਤੁਸੀਂ ਚੁੱਪ ਹੋ, ਮੁਤਮੈਨ ਹੋ ਗਏ, ਲੈ ਬਈ ਆਖਰੀ ਡਿਗਰੀ ਸਾਨੂੰ ਲੱਭ ਗਈ ਏ, ਯਾ ਅਲੀ ਹੁਣ ਤਰਾਜ਼ੀ ਹੋਵਨ, ਲੋਕ ਕਹਤੇ ਹੈ ਤੇਰੇ ਪਿਆਰ ਮੈਂ ਪਾਗਲ ਮੁਝ ਕੋ ਔਰ ਮੇਰੇ ਦਿਲ ਕੋ ਯੇ ਇਲਜ਼ਾਮ ਭਲਾ ਲਗਾ। ਸ਼ਾਹ ਸਾਹਿਬ ਨੂੰ ਮੈਂ ਆਖਿਆ ਮੇਰੇ ਇਲਾਕੇ 'ਚ ਸਫੈਦ ਚਿੱਟੇ ਚਿੱਟੀ ਮਿੱਟੀ ਦੇ ਹੁੱਕੇ ਬਣਦੇ ਨੇ, ਤੈਨੂੰ ਮੰਗਾ ਦਿਆਂ, ਮੈਨੂੰ ਇਹਦਾ 200-400 ਦਾ ਹੁੱਕਾ, ਐਵੇਂ ਉੱਥੋਂ ਤੋਹਫਾ ਲੈ ਕੇ ਆਉਵੇਂ, ਉਹ ਮੈਂ ਜਦੋਂ ਲੱਗਿਆ ਤੇ ਲੈ ਲਾਂਗਾ, ਤੂੰ ਨਾ ਲੈ ਆ ਇਹਸਾਨ ਨਾ ਕਰ। ਮੈਂ ਕਿਹਾ ਤੇਰੀ ਜ਼ਮੀਨ 'ਤੇ ਕੋਈ ਨਹੀਂ, ਤੋਹਫਾ ਹੁੰਦਾ ਹੀ ਉਹ ਜਿਹੜਾ ਆਪਣੀ ਜ਼ਮੀਨ 'ਤੇ ਬੇਮਿਸਲ ਹੋਵੇ, ਬਾਹਰ ਕਾਣ ਹਿਸਾਬ ਹੀ ਕੋਈ ਨਾ ਹੋਵੇ, ਇੰਨੀ ਸ਼ਾਇਦ ਹੁੰਦੀ ਹੈ। ਮੁਸਲਮਾਨ ਆ ਤੂੰ ਬੜਾ ਹੀ ਸਿਆਣਾ ਅਤੇ ਦਲੇਰ ਸਿਆਣਾ ਅਤੇ ਬੜਾ ਹੀ ਕਾਬਿਲ ਸਿਆਣਾ, 1400 ਸਾਲ ਹੋ ਗਏ, ਅੱਲਾ ਸਾਨੂੰ ਇੱਕ ਤੋਹਫਾ ਦਿੱਤਾ ਜਿਸ ਦਾ ਨਾਮ ਅਲੀ ਹੈ। ਅਸਾਂ 1400 ਸਾਲ ਤੂੰ ਤੈਨੂੰ ਦੇਵਣਾ ਚਾਹੁੰਦੇ ਹਾਂ, ਹੱਥ ਬਹਿਰ ਕੱਢ ਬਹੁ, ਮੈਂ ਦਾਦ ਲੈਣੀ ਹੈ, ਮੈਂ ਕੋਈ ਪਲਾਸਟਿਕ ਦਾ ਨਹੀਂ ਬਣਿਆ ਹੋਇਆ। ਤੁਹਾਡੇ ਰੀਤ ਬੰਦਾ ਫਿਰ ਸੁਣ, 1400 ਸਾਲ ਤੂੰ ਮੈਂ ਅਲੀ ਦੇ ਰਿਹਾ, ਤੂੰ ਲੈਂਦਾ ਨਹੀਂ, ਨਾ ਲਵਣ ਦੀ ਵਜ੍ਹਾ ਦੱਸ। ਤੁਸੀਂ ਸਾਰੇ ਸੁਣ ਲਈ ਬਈ ਮੈਂ ਅਲੀ ਦੇਵਣਾ ਚਾਹੁੰਦਾ, ਤੂੰ ਲੈਂਦਾ ਨਹੀਂ, ਜਾਂ ਤੇ ਦੱਸ ਏ ਤੈਨੂੰ ਨਾਮੇ ਅਲੀ ਪਛਦਾ ਨਹੀਂ, ਤੂੰ ਬਸ ਸੌਦਾ ਬਦਲ ਲੈਂਦੇ ਆ, ਜਿਵੇਂ ਮੈਂ ਦੇ ਰਿਹਾ ਤੈਨੂੰ ਅਲੀ, ਤੂੰ ਨਾ ਲੈ ਨਾ ਕੋਈ ਆਪਣਿਆਂ ਚੋਂ ਅਲੀ ਵਰਗਾ, ਮੈਨੂੰ ਦੇ। ਬਖਸ਼ਾਵਣ ਵਾਲੇ ਮੈਂ ਹੁਣੇ ਤਿਆਰ ਹਾਂ, ਆ ਮਜਲਿਸ ਚੋਂ ਬਾਹਰ ਨਿਕਲਾਂ ਤਾਂ ਮੈਂ ਹੋਰ ਹਾਂ, ਅੰਦਰ ਆਇਆ ਤਾਂ ਹੋਰ ਹਾਂ, ਬੰਦੇ ਦੇ ਬਦਲਣ 'ਤੇ ਕੋਈ ਟਾਈਮ ਲੱਗਦਾ? ਤੇਰੇ ਕੋਲ ਕੋਈ ਸੈਟਿੰਗ ਨਹੀਂ,
ਤੇਰੇ ਕੋਲ ਅਗਰ ਕੋਈ ਹੈ ਬਖਸ਼ਮਾਵਣ ਵਾਲਾ ਮੈਂ ਲੱਭਦਾ ਵਧਾ, ਜੇ ਤੇਰੇ ਕੋਲ ਕੋਈ ਨਹੀਂ ਆ ਤੈਨੂੰ 14 ਹਾਦੀ ਵਖਾਵਾਂ, ਇੱਕ ਦੂਏ ਤੂੰ ਜਲਦੀ ਕਰੇ ਤੈਨੂੰ ਬਖਸ਼ਣ ਦੀ। ਤੂੰ ਵੀ ਤਾਂ ਅਜ਼ਾਨ ਤੋਂ ਬਾਅਦ ਆਉਣਾ ਮੁਹੰਮਦ ਨੂੰ ਸਾਡੀ ਬਖਸ਼ਿਸ਼ ਕਾਣ। ਇੱਕ ਸਲਵਾਤ ਪੜ੍ਹ ਲਓ ਲੈਂਦਾ ਵੇਖੋ ਮੇਰੀ ਗੱਲ ਸੁਣੋ, ਇਹ ਮੇਰੇ ਪਿੱਛੋਂ ਕਿਤਨੇ ਜਵਾਨ ਬੈਠੇ ਨੇ, ਇੰਨਾ ਹਿੱਕ ਥਾਰੇ ਖਲੋਮਣਾ ਹੀ ਨਹੀਂ, ਕਹਿੰਦਾ ਇੱਥੇ ਲੱਗੇ ਬਈ ਸਮਝੋ, ਕਹਿੰਦਾ ਇੱਥੇ ਲੱਗੇ, ਮੈਂ ਹਿੱਕੇ ਥਾਰੇ ਉਹ ਥੰਮੇ ਰੀਤ ਖਲੋ, ਅਤੇ ਮੈਨੂੰ ਤੁਸੀਂ ਦਾਦ ਨਾ ਦੱਸੋ, ਤੁਸੀਂ ਵਾਕਈ ਸ਼ਰੀਫ ਬੰਦੇ। ਮੁਸਲਮਾਨ ਆਖਰੀ ਬਾਤ ਅੱਜ ਕੱਲ੍ਹ ਬਿਆਨ ਦੀ ਤਰਜ਼ ਹੀ ਵੱਖਰੀ ਕਰ ਦਿੱਤੀ ਹੈ। ਚੰਗਾ ਰਸ ਹੈ ਕੋਈ ਹਾਦੀ ਗੋਲ ਜਿਹੜਾ ਤੈਨੂੰ ਬਖਸ਼ਾਵੇ, ਜੇ ਤੂੰ ਲਈ ਵਧਾ ਤਾਂ ਮੈਨ ਦੇ ਮੈਂ ਹਾਜ਼ਰ ਹਾਂ, ਨਹੀਂ ਤਾਂ ਮਿਹਰਬਾਨੀ ਕਰ ਲੈ ਲੈ ਨਾਮੇ ਅਲੀ, ਬੜਾ ਬਰਕਤਾਂ ਲੈ, ਏਡੇ ਵੱਡੇ ਬਖਤਾਂ ਲੈ ਨਾਮੇ ਅਲੀ, ਜਿਹਦੀ ਵਿਰਾਸਤ 'ਚ ਬਤੂਲ ਹੈ ਉਹ ਨਾਮੇ ਅਲੀ ਹੈ, ਜਿਹਦੀ ਜੰਨਤ 'ਚ ਪੁੱਤਰ ਸਰਦਾਰ ਹੈ। ਸਿਆਣਾ ਹੋਵਣ ਜਦੀ ਮੁਹੱਬਤ ਦੇ ਸਿਲੇ ਦਾ ਨਾਮ ਜੰਨਤ ਹੈ, ਜਦੀ ਦੁਸ਼ਮਣੀ ਦੇ ਅੰਜਾਮ ਦਾ ਨਾਮ ਜਹੰਨਮ ਹੈ। ਅਲੀ ਕੈਸੀ ਮੁਹੱਬਤ ਹੈ, ਮੁਹੱਬਤ 'ਚ ਬੰਦਾ ਮਰ ਵਜੇ ਰਸੂਲ ਦਾ ਸ਼ਹੀਦ ਹੈ। ਕਿਵੇਂ ਸ਼ਹੀਦ ਹੈ? ਸ਼ਹੀਦ ਦਾ ਪਤਾ ਲੱਗਦਾ ਜਦੋਂ ਸਿਰਾਂ ਦੀਆਂ ਕੋਈ ਬਹਿ ਕੇ ਉਹਦੇ ਤਲਕੀਨ ਪੜਦਾ ਹੈ, ਮੋਢੇ ਹਲਾ ਹਲਾ ਕੇ ਆਦਾ ਸੋਣ ਦੇ ਸਮੇਂ ਮੋਇਓ ਨੂੰ ਮਖੀਂਦਾ, ਚੁੱਪ ਜੂ ਗੱਲ ਕਰ ਸੋਣ ਦੇ ਸਮੇਂ ਫਲਾਣੇ ਆ ਫਲਾਣੇ ਦੇ ਪੁੱਤਰਾ, ਬਨ ਕਰ ਨਕੀਰ ਹੱਕ ਨਹੀਂ ਸਵਾਲ ਜਵਾਬ ਹੱਕ ਨਹੀਂ ਪੁੱਛਣ ਮਨ ਰੱਬੋ ਕਾ ਮਨ ਨਬੀ ਯੋ ਕਾ ਜਲਿਆ ਭਿੰਨ ਮਨ ਇਮਾਮੋ ਕਾ ਮੁੜ ਪਿਆ ਨਾ ਰਹਿ ਉੱਠੀ ਵੇ ਅੱਖਾਂ 'ਚ ਅੱਖਾਂ ਪਾ ਕੇ ਆਖੇ ਅਡੀਏ ਬਣੇ ਅਬੀ ਬਸ ਇਤਨਾ ਹੀ ਪੜ੍ਹਨਾ ਹੀ। ਬੰਦਾ ਸੋਹਣਾ ਲੱਗਦਾ ਹੀ ਨਹੀਂ ਇਮਾਮ ਅਲੀ ਨਾ ਹੋਵੇ, ਹਵੇਲੀਆਂ ਸੋਹਣੀਆਂ ਨਹੀਂ ਲੱਗਦੀਆਂ ਜੇ ਉੱਤੇ ਅਲਮ ਅਬਾਸ ਦਾ ਨਾਮ ਹੈ। ਦੁਆ ਮੰਗੀ ਕਰੋ ਅੱਲਾ ਪੁੱਤਰ ਦੇ ਵਿੱਚ ਹੁਸੈਨ ਕਾਮ ਧੀਆਂ ਪੁੱਤਰੋ ਮਿੰਤ ਆਜ਼ਾਦਾਰ। ਬੰਦੇ ਦਾ ਹਸਦ ਨਹੀਂ ਮੁੱਕ ਸਕਦਾ, ਬੰਦੇ ਬਾਦਸ਼ਾਹ ਹੋ ਕੇ ਇਤਨਾ ਲੁੱਟ ਲੈਂਦੇ ਨੇ ਔਲਾਦ ਕਾਣ, ਯਕੀਨ ਹੀ ਨਹੀਂ ਹੁੰਦਾ ਇੰਨਾ ਚੋਖਾ ਜੀਵਨ ਹੈ। ਬਹੁਤ ਬੜੀ ਨਾਯਾਬ ਕੌਮ ਹੋ ਗਮੇ ਹੁਸੈਨ ਚ ਰੋਵਣ ਵਾਲੀ, ਤੁਹਾਡਾ ਸਾਰਾ ਕੁਝ ਇਕੱਠਾ ਹੀ ਹੁਸੈਨ ਕਾਣ ਹੋਵੇ, ਬੜੇ ਬਖਸਾਂ ਦੇ ਦਾਖੇ ਰਹਿਣਵਾਲੀ ਹਨ ਇਹ। ਚਲੋ ਸਾਰਾ ਸਾਲ ਮਜ਼ਲ ਸਪੜਦੇ ਨੇ, ਸਾਲ 'ਚ ਇੱਕ ਦਿਨ ਮੇਲਾ ਲਵਾ ਲੈਣ, ਨਹੀਂ ਫੋੜੀ ਪਾਓ ਉਹ ਕਿੱਥੋਂ ਕਿੱਥੋਂ ਚਕਵਾਲ ਤੋਂ ਤਲਾਕੰਦ ਤੋਂ ਕਿੱਥੋਂ ਜਾਮਰਤ ਲੋਕ ਇਕੱਠੇ ਹੋਏ ਬੈਠੇ ਮਜਲਿਸ ਪਾਉਣਾ ਹੈ, ਇਹਦਾ ਦੂਰ ਪੁਰਸਾ ਕੋਈ ਨਹੀਂ ਦਿੰਦਾ, ਕੋਈ ਹੁਸੈਨ ਇਹਦਾ ਗਰੀਬ ਬਰਾਬਰ ਮੈਂ ਇਹ ਨਹੀਂ ਆਦਾ ਬਰਾਬਰ ਹੈ, ਜੋ ਨਿਕਲੇ ਤਾਂ ਸਾਰਿਆਂ ਦੀ ਪਤਾ ਲੱਗੇ ਇੱਕ ਚੀਜ਼ ਕਾਣਾ ਹੈ। ਔਰ ਖੁਦਾ ਦੀ ਕਸਮ ਹੈ ਮੈਂ ਇੱਕ ਬਾਤ ਕਰਕੇ ਅਲਾਮਾ ਸ਼ਿਬਲੀ ਨਾਮਾਨੀ ਦੀ ਸੀਰਤ ਨਬੀ ਦਾ ਮੁਅੱਲਫ ਹੈ, ਅਹਿਲ ਸੁਨਤ ਦਾ ਬਹੁਤ ਬੜਾ ਆਲਮ ਹੈ, ਉਸਨੇ ਇੱਕ ਰਿਵਾਇਤ ਲਿਖੀ ਹੈ। ਇੱਕ ਬੰਦਾ ਰਸੂਲ ਕੋਲ ਆਇਆ, ਸਕਲਮਾ ਪੜ੍ਹਦਾ ਕਿ ਆਕਾ ਮੇਰੇ ਸੀਨੇ 'ਤੇ ਬੋਝ ਹੈ,
ਇਹ ਗੱਲ ਦੀਆਂ ਜ਼ਰੂਰ ਸੁਣ ਸਨ। ਤੁਹਾਡੇ ਬੜੇ ਬਖਤ ਹੈ, ਤੁਸੀਂ ਇੱਕ ਵਾਰੀ ਮੂੰਹ ਚੋਂ ਆਖੋ ਨਾ ਬਾਬਾ ਮੈਨੂੰ ਫਲਾਣੀ ਸ਼ਹਿਰ ਚਾਹੀਦੀ, ਕਿ ਉਹ ਮਜ਼ਦੂਰ ਹੀ ਹੋਵੇ ਨਾ, ਮਜ਼ਦੂਰੀ ਕਰਨ ਪਿਆ ਵੈਦੋ ਹੋਵੇ ਤੇ ਸਵਾਲ ਜ਼ਹਿਨ ਤੇ ਦੀਦ ਕੇ ਕਰਾਂ ਕਾਫੀ ਹੈ। ਮੈਂ ਇਹੋ ਜਿਹੀ ਮਜਲਿਸ ਬੜੀ ਸੋਹਣੀ ਲੱਗਦੀ ਹੈ ਜਿੱਥੇ ਹਰ ਬੰਦਾ ਹੈ ਕਰੇ, ਹਰ ਕਹਿੰਦੀ ਹਾਂਜਾ ਬੰਨੇ ਕੋ ਕਦਮ ਰਹਿਣਾ ਜੋ ਆਪ ਗਵਾਏ ਦਿਲ ਦੂਰ ਹੋਣਾ। ਮੈਂ ਇੱਕ ਸਤਰ ਸਮਝਾ ਲਈ ਪੈਗੰਬਰ ਨੂੰ ਆਦਮ ਸ਼ਾਖਾ, ਮੈਂ ਸਵਾਲੀਆਂ ਮੇਰੇ ਦਿਲ 'ਚ ਬੋਝੇ, ਮੈਂ ਪਰੇਸ਼ਾਨ ਹਾਂ, ਹੋ ਸਕਦਾ ਤੁਹਾਨੂੰ ਸੁਣਾਇਆ ਮੇਰਾ ਬੋਝ ਘੱਟ ਬੰਨੇ। ਪੈਗੰਬਰ ਅੱਗੇ ਸੁਣਾ, ਉਹਦੇ ਅੱਗੇ ਆਖ ਮੇਰੀ ਧੀ ਆਈ 3-3.5 ਸਾਲ ਦੀ, ਮੈਂ ਜੰਗਲ 'ਚ ਵੰਜ ਕੇ ਕਬਰ ਬਣਾਇਆ, ਜਿਹੜੇ ਕਬਰ ਬਣ ਗਈ ਨਾਲ ਪੱਥਰ ਇਕੱਠੇ ਕਰਕੇ ਰੱਖਾਂ, ਘਰ ਆ ਗਈਆਂ ਰਾਤੀ, ਗੱਲੀ ਰਾਤ ਸੁੱਤੀ ਪਈ ਧੀ ਚਾਹ ਲਈ, ਜੰਗਲ ਦੇ ਟੁਰ ਪਿਆ ਜਿੱਥੇ ਕਬਰ ਬਣਾਈ ਆਈ, ਸਫ਼ਰ ਸ਼ੁਰੂ ਕਰ ਦਿੱਤਾ। ਜਦ ਮੈਂ ਆਪਣਿਆਂ ਅਜੋ ਸਫਾਈ ਦੀ ਹੁੰਦੀ ਪਈ ਆਈ ਆ, ਧੀ ਦੀ ਅੱਖ ਖੁੱਲ ਗਈ, ਬਸ ਡਿੱਠਾ ਜੰਗਲ ਹੈ, ਬਸ ਡਿੱਠਸ ਮੈਨੂੰ ਚਾਹੀ ਕੌਣ ਵਧੈ ਬਾਤੋ ਸਾਦੀ। ਹੁਣ ਸੁਣਾਈ ਦਾ ਕਿੱਸਾ ਦੇ ਸਰ, ਮੇਰੇ ਮੂੰਹ 'ਤੇ ਮੂੰਹ ਰੱਖਿਆ, ਮੇਰਾ ਮੂੰਹ ਚੁੰਮੇ 'ਤੇ ਆਖੇ ਮੈਨੂੰ ਮਾਰਨ ਲਾਇਆ, ਮੈਨੂੰ ਅੰਮਾ ਦੀ ਆਈ ਜਲ ਮੈਂ ਨਾ ਹੋਵਾਂ ਅਤੇ ਪਿਓ ਚਾਹੀ ਵਧੋਗੀ, ਇਵੇਂ ਸਮਝੇ ਤੈਨੂੰ ਜੀਂਦਿਆਂ ਦਫਨਾ ਮੈਂ ਆਇਆ। ਪਿਓ ਦਾ ਮੂੰਹ ਚੁੰਮਦੀ ਮੈਂ ਤੇਰੀ ਨੌਕਰੀ ਕਰੇ ਸਾਂ, ਮੈਂ ਤੇਰੇ ਪੈਰ ਦੋਈ ਸਾਂ, ਤੇਰੇ ਖਾਣੇ ਪੱਕੇ ਸਾਂ, ਤੇਰੇ ਕੱਪੜੇ ਦੋ ਸਾਂ, ਮੈਨੂੰ ਮਾਰ ਨਹੀਂ, ਮੈਂ ਕੋਈ ਆਪੇ ਜੰਮੀ ਹਾਂ, ਗੱਲ ਜ਼ਰੂਰ ਸੁਣਾ, ਮੈਂ ਕੋਈ ਆਪੇ ਜੰਮੀ ਹਾਂ, ਅਗਰ ਤੇਰਾ ਦਿਲ ਨਾ ਹੀ ਮੇਰੇ ਜੀਵਨ ਕੋਲ ਰੱਖਣ ਕਾਣ, ਮੈਨੂੰ ਉਸ ਵੇਲੇ ਮਾਰਿਆ ਜਿਲ ਮੈਂ ਤੈਨੂੰ ਜਾਣਦੀ ਨਾ। ਦਿਲ ਨਹੀਂ ਆਦਾ ਜ਼ਾਕਰੀ, ਬੜੀ ਮੁਸ਼ਕਿਲ ਹੈ ਬੰਦਾ ਇੱਥੋਂ ਮੁਮਿਨ ਹੋਵੇ, ਬੜੀ ਮੁਸ਼ਕਿਲ ਹੈ। ਇਹ ਆਦਾ ਮੇਰੇ ਅੱਗੋਂ ਹੱਥ ਜੁੜੇ ਦੀ ਰਹੀ, ਮੈਂ ਜੀ ਨੂੰ ਕਬਰ 'ਚ ਲਿਟਾ ਕੇ ਉਹਦੇ ਸੀਨੇ 'ਤੇ ਵਜ਼ਨੀ ਪੱਥਰ ਰੱਖਿਆ, ਇਹ ਵਿੱਚੋਂ ਨਿਕਲੇ ਨਹੀਂ, ਆਦੇ ਉਹ ਹੱਥ ਜੁੜੇ ਰਹੇ, ਮੈਂ ਉਹਦੇ ਬਾਹਰੋਂ ਪੱਥਰ ਰੱਖਦਾ ਰਿਹਾ, ਮੈਂ ਉਹਦੀ ਆਹ ਬੁਕਾ ਨਹੀਂ ਸੁਣੀ, ਉਹਦੇ ਵਹਿਣ ਵਾਸਤੇ ਨਹੀਂ ਸੁਣੇ, ਉਹਦੇ ਹੱਥਾਂ ਦੇ ਨਾਲੋਂ ਪੱਥਰ ਰੱਖਦਾ ਰਿਹਾ। ਜਦ ਕਬਰ ਬੰਦ ਹੋ ਗਈ, ਉਹ ਉਂਝ ਸੜੇਂਦੀ ਰਹੀ, ਮੇਰੇ ਕੰਨਾਂ 'ਤੇ ਆਵਾਜ਼ ਆਉਂਦੀ ਰਹੀ, ਅਗਲਾ ਮਰਿੰਦੀ ਰਹੀ, ਹਨੇਰਾ ਹੋ ਗਿਆ, ਮੇਰੇ ਸਾਹ ਪੇ ਮੁੱਕਦੇ ਨੇ, ਬਾਬਾ ਪੱਥਰ ਹਟਾ ਮੈਨੂੰ ਚਾਹ ਲੈ। ਅਦੇ ਮੈਨੂੰ ਰਹਿਮ ਨਹੀਂ ਆਇਆ, ਮੈਂ ਕਿ ਸਾਹ ਪੱਥਰਾਂ 'ਚੋਂ ਆ ਰਿਹਾ, ਇਹਨੂੰ ਮਿੱਟੀ ਚਾਹ ਚਾਹ ਕੇ ਮੈਂ ਪਾਵਣੀ ਸ਼ੁਰੂ ਕੀਤੀ ਤਾਂ ਕਿ ਇਹਦਾ ਸਾਹ ਬੰਦ ਹੋ ਜਾਵੇ। ਜਦੋਂ ਮੈਂ ਮਿੱਟੀ ਪਾ ਲਈ ਨਾ ਤਾਂ ਰੋਣ ਦੀ ਆਵਾਜ਼ ਬੰਦ ਹੋ ਗਈ। ਕਾਫੀ ਦੇਰ ਬਾਅਦ ਮੈਂ ਸੱਡ ਮਾਰਿਆ, ਤੇ ਜਿਲੇ ਉਹ ਨਹੀਂ ਬੋਲੀ ਨਾ, ਯਕੀਨ ਹੋ ਗਿਆ ਮਰ ਗਈ ਹੈ। ਮੈਂ ਇਤਨਿਆਂ ਬੰਦਿਆਂ 'ਚ ਗੱਲ ਖਲਕ ਰਹਿਣਾ, ਮੇਰੀ ਰੋਣ ਵਾਲਿਆਂ ਨਾਲ ਹੈ ਗੱਲ ਨਹੀਂ, ਮੇਰੀ ਉਹਨਾਂ ਨਾਲ ਹੈ ਜਿਹੜੇ ਰੋਂਦੇ ਨਹੀਂ ਤੇ ਮੂੰਹ ਦੇ ਮਿੱਠੀ ਰੱਖਦੇ। ਹੁਣ ਇਹ ਆਦਾ ਮੈਂ ਨਬੀ ਦਾ ਚਿਹਰਾ ਡਿੱਠਾ ਨਾ, ਜਿਹੜਾ ਅੱਖੀ ਦਾ ਪਾਣੀ ਮੁਹੰਮਦ ਸਿੰਘ ਸ਼ਾਹ ਦਾੜੀ ਚੂ ਕਚਰੇ ਬਣ ਕੇ ਪਿਆ ਠਾਂਦਾ ਹੀ। ਅਤੇ ਮੈਂ ਆਖਿਆ ਪੈਗੰਬਰ ਖੁਦਾ, ਜ਼ਮਾਨਾ ਜਾਹਲੀਅਤ ਦੀ ਬੱਚੀ ਤੇ ਰੋਂਦੇ ਹੋ, ਉਸ ਦੌਰ ਦੀ ਮਰਨ ਵਾਲੀ ਕਾਫਰਾ ਲੜਕੀ ਤੇ ਰੋਂਦੇ ਹੋ, ਪੈਗੰਬਰ ਦੀਆਂ ਅੱਖੀਆਂ ਵਸਦੀਆਂ ਨਹੀਂ। ਫਰਮਾਇਆ ਅਗਰ ਮੈਂ ਨਾ ਰੋਵਾਂ ਤਾਂ ਤੇਰੇ ਰੱਲੇ ਰਲ ਕੇ ਉਹਨੂੰ ਦਫਨਾਵਾਂ। ਲੇਕਿਨ ਮੈਨੂੰ ਸਮਝ ਨਹੀਂ ਆਈ, ਫਰਮਾਇਆ ਮੇਰਾ ਰੋਣਾ ਉਸ ਬੱਚੀ ਤੇ ਰਹਿਮ ਹੈ ਜਿਹੜੀ ਬੇਜੁਰਮ ਦਫਨ ਹੋ ਗਈ। ਇਤਨੇ ਬੰਦਿਆਂ ਤੇ ਮੇਰਾ ਸਵਾਲ ਹੈ, ਜ਼ਹਮਾਨਾ ਜਾਹਲੀਅਤ ਦੀ ਬੱਚੀ ਤੇ ਰਸੂਲ ਰੋਂਦਾ ਹੈ,
ਉਸ ਤਿੱਤਰੋ ਲਿਆ ਕਰ ਜਿਹੜੀ ਕਾਤਲ ਨੂੰ ਵੇਦੀ ਗਈ ਤੇ ਪਿਓ ਦੇ ਪੱਥਰਾਂ ਚ ਲੁਕਣ ਜਿੱਥੇ ਮੇਰਾ ਯੂਸਫ ਬਾਦਸ਼ਾਹ ਆਈ